ਅਸੀਂ ਚੱਕਾਂਗੇ ਤੁਹਾਡੇ ਹੱਕ ਦੀ ਆਵਾਜ਼। ਪਹਿਲੀ ਗੱਲ ਤਾਂ ਇਹ ਕੋਈ ਪੋਲੀਟੀਕਲ ਮੁੱਦਾ ਨਹੀਂ ਹੈਗਾ, ਸਾਰੇ ਮੇਰੇ ਭਰਾ ਖੜੇ ਆ। ਆਹ ਭਾਅ ਜੀ ਮੇਰੇ, ਮੇਰੀਆਂ ਜਾਨਾਂ ਨੇ। ਅੱਜ ਮੈਨੂੰ ਪਹਿਲੀ ਵਾਰੀ ਜ਼ਿੰਦਗੀ 'ਚ, ਮੈਂ ਸੋਚਿਆ ਨਹੀਂ ਸੀ ਮੈਂ ਇਹਨਾਂ ਨੂੰ ਜਮਾਊਂਗਾ, ਪਰ ਮੈਂ ਤੁਹਾਨੂੰ ਸੌ ਖਾ ਕੇ ਕਹਿੰਦਾ ਅੱਜ ਇੰਨੀ ਖੁਸ਼ੀ ਹੋਈ। ਆਲਾ ਜਾਨਵਰ ਦਾ ਨਹੀਂ ਟੱਚਿਆ ਲੋ। ਹੋਇਆ ਕੁਛ ਨਹੀਂ, ਮੈਂ ਵੋਟ ਪਾ ਕੇ ਘਰ ਜਾ ਰਿਹਾ ਸੀ। ਮੈਂ ਵੋਟ ਪਾ ਕੇ ਘਰੇ ਪਹੁੰਚਿਆ, ਮੇਰੇ ਫਾਦਰ ਸਾਹਿਬ ਪਿੱਛੋਂ ਆਪਣੀ ਵੋਟ ਪਾ ਕੇ ਘਰ ਆ ਰਹੇ ਸੀ, ਤਾਂ ਮਨੀ ਰਾਮਪਾਲ ਮੇਰੇ ਮਹੱਲੇ ਦਾ ਜਿਹੜਾ ਕਾਂਗਰਸੀ ਵਰਕਰ ਹੈਗਾ, ਇੱਕ ਉਹਦੇ ਨਾਲ ਚੌਂਕ ਕੌਂਸਲਰ ਮਨੀ, ਇਹ ਦੋਨੋਂ ਮੇਰੇ ਬਾਬਾ ਨੂੰ ਟਾਂਚ ਮਾਰ ਕੇ ਕਹਿੰਦੇ ਕਿ ਜੇ ਇਹਦਾ ਮੁੰਡਾ ਤਾਂ ਦੋ ਨੰਬਰ ਦੇ ਕੰਮ ਕਰਦਾ। ਮੈਨੂੰ ਦੁਨੀਆ ਦੱਸੇ ਕਿਹੜਾ ਤੁਹਾਡਾ ਪਿਓ ਦੋ ਨੰਬਰ ਦੇ ਕੰਮ ਕਰਦਾ, ਮੈਨੂੰ ਦੱਸੋ। ਇਹਨਾਂ ਨੇ ਇਹ ਗੱਲ ਕਹੀ, ਮੇਰੇ ਬਾਬਾ ਨੇ ਪੁੱਛਿਆ ਵੀ ਦੱਸ ਕਿਹੜੇ ਦੋ ਨੰਬਰ ਦੇ ਕਰਦਾ। ਇਹਨਾਂ 20-25 ਮੁੰਡਿਆਂ ਨੇ ਮੇਰੇ ਬਾਬਾ 'ਤੇ ਹਮਲਾ ਕਰਤਾ, ਮੇਰੇ ਬਾਬਾ ਨੇ ਮੈਨੂੰ ਫੋਨ ਕੀਤਾ, ਮੈਂ ਇਕੱਲਾ ਗੱਡੀ ਦੇ ਵਿੱਚ ਬਿਨਾਂ ਕਿਸੇ ਬੰਦੇ ਨਾਲ ਪਹੁੰਚ ਗਿਆ ਗੱਲ ਕਰਨ ਨੂੰ। ਮੈਂ ਗੱਲ ਕਰਨ ਪਹੁੰਚਿਆ ਵੀ ਦੱਸ ਮੈਂ ਤੈਨੂੰ ਦੱਸਾਂ ਕਿਹੜਾ ਕੰਮ ਕਰਦਾ। ਇਹਨਾਂ ਨੇ ਆਉਂਦੇ ਹੀ ਮੇਰੇ ਥੱਪੜ ਮਾਰੇ, ਮੈਨੂੰ ਕੁੱਟਿਆ, ਮੈਨੂੰ ਦੋ ਮੁੰਡਿਆਂ ਨੇ ਫੜ ਲਿਆ, ਉਸ ਤੋਂ ਬਾਅਦ ਸਾਰਿਆਂ ਨੇ ਮੈਨੂੰ ਕੁੱਟਿਆ ਮਾਰਿਆ, ਕਹਿੰਦਾ ਤੈਨੂੰ 2 ਦਿਨ 'ਚ ਘਰੋਂ ਚੁਕਾ ਦਾਂਗੇ, 2 ਦਿਨ 'ਚ ਘਰੋਂ ਚੁਕਾ ਦਾਂਗੇ। ਤਾਂ ਮੈਂ ਪਹਿਲੇ ਦਿਨ ਤੋਂ ਕਹਿੰਦਾ ਆਇਆ, ਭਗਤ ਸਿੰਘ ਵੀ ਮਰਿਆ ਸੀ, ਮੈਂ ਮਰਨ ਨੂੰ ਤਿਆਰ ਹਾਂ, ਪਰ ਮੇਰੇ ਮਰਨ ਤੋਂ ਬਾਅਦ ਦੇਸ਼ ਦਾ ਭਲਾ ਜ਼ਰੂਰ ਹੋ ਜਾਵੇ। ਪੁਰਾਣੀ ਰੰਜਿਸ਼ ਹੈ, ਪੁਰਾਣੀ ਰੰਜਿਸ਼ ਮੇਰੀ ਕਿਸੇ ਨਾਲ ਕੋਈ ਕੀ ਹੋਊਗੀ। ਨਾ ਮੈਂ ਪੋਲੀਟੀਕਲ ਬੰਦਾ, ਨਾ ਮੈਂ ਕਿਹਾ ਕਿਸੇ ਨੂੰ ਵੋਟ ਪਾਓ, ਨਾ ਮੈਂ ਅੱਜ ਤੱਕ ਕਿਸੇ ਪਾਰਟੀ ਦਾ ਪ੍ਰਚਾਰ ਕੀਤਾ, ਮੈਂ ਮੇਰੇ ਨਾਲ ਕਾਹਦੀ ਦੁਸ਼ਮਣੀ। ਮਰਨ ਦਾ ਕਾਰਨ ਕੀ ਹੈ? ਮਰਨ ਦਾ ਕਾਰਨ ਇਹ ਹੈ ਕਿ ਮੈਂ ਰੋਜ਼ ਚਿੱਠੇ ਖੋਲਦਾ ਇਹਨਾਂ ਦੇ ਹਸਪੀਟਲਾਂ ਦੇ, ਸਰਕਾਰਾਂ ਦੇ, ਪਰ ਮੈਂ ਅੱਜ ਤੱਕ ਨਾਮ ਨਹੀਂ ਲਿਆ ਕਿ ਆਹ ਕਾਂਗਰਸ ਆ ਅਕਾਲੀ, ਮੈਂ ਸੱਚ ਦੱਸਦਾ। ਇਹਨਾਂ ਨੂੰ ਟੈਨਸ਼ਨ ਪੈ ਗਈ ਕਿ ਇਹ ਸਰਕਾਰ ਦੀ ਇੰਨੀ ਗੰਦੀ ਛਵੀ ਦਿਖਾਉਂਦਾ, ਤਾਂ ਸਾਰੀ ਦੁਨੀਆ ਨੂੰ ਪਤਾ ਛਵੀ ਕੀ ਹੈ। ਉਹਨਾਂ ਨੂੰ ਡਰ ਪੈ ਗਿਆ ਕਿ ਇਹਨੂੰ ਦਬਾਓ। ਇਹਨਾਂ ਨੇ ਮੇਰੇ ਫਾਦਰ ਸਾਹਿਬ ਨਾਲ ਪੰਗਾ ਥਾ ਲਿੱਤਾ ਕਿ ਇਹਦੇ ਪੂਛ ਤੇ ਪੈਰ ਰੱਖੋ, ਆਪੇ ਉੱਡੂਗਾ। ਤਾਂ ਮੈਨੂੰ ਆਉਣਾ ਪੈਣਾ ਸੀ, ਮੈਨੂੰ ਇੱਦਾਂ ਆਉਣਾ ਪੈਣਾ ਸੀ। ਆ ਗਿਆ, ਆ ਗਿਆ। ਜਦੋਂ ਤੱਕ ਇਹ ਅੰਦਰ ਨਹੀਂ ਹੁੰਦੇ ਦੋਨੋਂ ਬੰਦੇ, ਇੱਕ ਪੋਪਲੀ ਰਾਮਪਾਲ ਕੌਂਸਲਰ ਤੇ ਪੋਪਲੀ, ਤਿੰਨੋਂ ਅੰਦਰ ਨਹੀਂ ਹੁੰਦੇ ਤੇ ਮਾਫੀ ਨਹੀਂ ਮੰਗਦੇ। ਮੈਂ ਇੱਥੋਂ 10 ਦਿਨ ਤੱਕ ਵੀ ਨਹੀਂ ਉੱਠੂੰਗਾ। ਜਿਹੜੇ ਮੈਨੂੰ ਪਿਆਰ ਕਰਨ ਵਾਲੇ 1% ਵੀ ਕਰਦੇ ਆ, ਮੇਰੀ ਬੇਨਤੀ ਹੈ ਇਨਸਾਨੀਅਤ ਦੇ ਨਾਤੇ ਆ ਜਿਓ, ਸੱਚਾਈ ਤੁਹਾਨੂੰ ਪਤਾ, ਹੋਰ ਕੋਈ ਕੁਛ ਨਹੀਂ ਲੈਣਾ ਦੇਣਾ ਮੈਨੂੰ ਕਿਸੇ ਤੋਂ। ਪੁਲਿਸ ਨੂੰ ਸ਼ਿਕਾਇਤ ਦਿੱਤੀ? ਕੋਈ ਪੁਲਿਸ? ਪੁਲਿਸ ਆਈ ਸੀ, ਲਾਠੀ ਚਾਰਜ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਫਿਰ ਭਾਜੀ ਗੁੰਡਾ ਕਰਦੀ ਹੈ, ਕਾਂਗਰਸ ਕੀ ਗੁੰਡਾ ਕਰਦੀ ਹੈ? ਇਹ ਸਮਾਜ ਸੇਵੀ ਲੜਕਾ ਜੋ ਸਾਰਾ ਦਿਨ ਗਰੀਬ ਪੇਸ਼ੈਂਟੋਂ ਕੀ ਮਦਦ ਕਰਤਾ ਹੈ, ਉਸਕੋ ਬੁਰੀ ਤਰ੍ਹਾਂ ਸੇ ਔਰ ਉਸਕੇ ਫਾਦਰ ਕੋ ਬੁਰੀ ਤਰ੍ਹਾਂ ਸੇ ਮਾਰ ਕੁਟਾਈ ਕੀ, ਜਾਨ ਸੇ ਮਾਰਨੇ ਕੀ, ਧਮਕੀਆਂ ਦੀ। ਔਰ ਪੁਲਿਸ ਅਭੀ ਪੁੱਛ ਰਹੇ ਕਿ ਸਟੇਟਮੈਂਟ ਲਿਖਾਓ, ਇਤਨਾ ਹਜ਼ਾਰੋਂ ਕੀ ਗਿਣਤੀ ਮੈਂ ਮੌਬ ਇਕੱਠਾ ਹੁਆ, ਤੋ ਪੁਲਿਸ ਕੋ ਵੀ ਸਟੇਟਮੈਂਟ ਚਾਹੀਏ। ਉਸ ਗੁੰਡੇ ਬਦਮਾਸ਼ ਕੋ ਪਕੜਨੇ ਜਾਨੀ ਜਾ ਰਹੀ ਪੁਲਿਸ, ਬਹਾਨੇ ਬਣਾ ਰਹੀ ਹੈ। ਕੋਈ ਰਾਮਪਾਲ ਹੈ ਯਹਾਂ ਕਾ ਗੁੰਡਾ, ਮਵਾਲੀ ਹੈ, ਤੋ ਉਸ ਦੀ ਬਾਤ ਹੈ। ਹਾਂ, ਕਾਂਗਰਸ ਕਾ। ਔਰ ਤੋ ਉਸਕੋ ਪਕੜ ਕੇ, ਜਿਸਨੇ ਯੇ ਕ੍ਰਾਈਮ ਕੀਆ ਹੈ, ਜਿਸਨੇ ਯੇ ਗੁੰਡਾਗਰਦੀ ਕੀ ਹੈ, ਉਸਕੋ ਪਕੜ ਕੇ ਤੁਰੰਤ ਪੁਲਿਸ ਅੰਦਰ ਕਰੇ। ਸਰ, ਆਪਕੇ ਸਾਥ ਕਿਆ ਹੁਆ? ਆਪਕਾ ਨਾਮ ਕਿਆ? ਥੋੜਾ ਇਧਰ। ਮੈਂ ਰਾਜਕੁਮਾਰ ਕਵਾਤਰਾ, ਅਨਮੋਲ ਕਵਾਤਰਾ ਕਾ ਪਾਪਾ ਹੂੰ। ਮੁਝੇ ਮੇਰੇ ਬੇਟੇ ਨੇ ਕਾਫੀ ਵਾਰ ਰੋਕਾ ਕਿ ਪਾਪਾ ਇਲੈਕਸ਼ਨੋਂ ਮੇਂ ਜਾਣੇ ਕੀ ਜ਼ਰੂਰਤ ਨਹੀਂ, ਕਿਉਂਕਿ ਯੇ ਲੋਕ ਹਮਾਰੇ ਨਹੀਂ ਹੈ। ਲੇਕਿਨ ਮੈਨੇ ਬੈਂਸ ਸਾਹਿਬ ਕੀ ਸਪੋਰਟ ਇਸ ਲਈ ਕੀ, ਕਿਉਂਕਿ ਇਹ ਸੱਚੇ ਦਿਲ ਸੇ ਲੋਕੋ ਕੀ ਸਪੋਰਟ ਕਰਤੇ ਹੈ। ਮੈਂ ਇਨਕੇ ਸਾਥ ਜੁੜਾ, ਮੈਂ ਵੋਟ ਡਾਲ ਕੇ ਆ ਰਹਾ ਥਾ, ਤੋ ਇਹਨਾਂ ਨੇ ਮੁਝੇ ਟਾਂਚ ਕੀ ਕਿ ਤੇਰਾ ਮੋਹਿਤ ਰਾਮਪਾਲ ਨੇ ਔਰ ਟੋਨੀ ਬੋਬਲੀ ਨੇ, ਇਹਨਾਂ ਨੇ ਮੁਝੇ ਟਾਂਚ ਕੀ ਕਿ ਤੇਰਾ ਲੜਕਾ ਤੋ 2 ਨੰਬਰ ਕਾ ਕਾਮ ਕਰਤਾ ਹੈ ਔਰ ਚਿੱਟਾ ਵੇਚਦਾ ਹੈ। ਅਗਰ ਕਿਸੀ ਮਾਈ ਕੇ ਲਾਲ ਮੇਂ ਦਮ ਹੈ ਤੋ ਵੋ ਉਸਕੋ ਪਕੜ ਕੇ ਦਿਖਾਏਗਾ ਕਿ ਵੋ ਚਿੱਟਾ ਵੇਚਦਾ ਹੈ। ਅਗਰ ਇਨਸਾਨੀਅਤ ਕਾ ਕਾਮ ਕਰਨੇ ਵਾਲੋ ਕਾ ਮਾਰਪੀਟ ਤੋ ਮਤਲਬ 3 ਲੋਕ ਆਗੇ ਥੇ ਔਰ ਬਾਕੀ ਪੀਛੇ ਸੇ ਇਨਕੇ ਸਾਥ ਭਾਗ ਰਹੇ ਥੇ, ਤੋ ਹਮ ਲੋਗੋਂ ਨੇ ਭਾਗ ਕਰ ਜਾਨ ਬਚਾਈ। ਕਾਂਗਰਸ ਪਾਰਟੀ ਕੇ ਕਾਰਿਆਕਰਤਾ ਮੋਹਿਤ ਰਾਮਪਾਲ ਔਰ ਟੋਨੀ ਬੋਬਲੀ ਔਰ ਮਨੀ ਗਰੇਵਾਲ, ਪੁਲਿਸ ਸੇ ਕਾਰਵਾਈ ਆਪਕੋ ਪਤਾ ਹੀ ਹੈ।
ਪੁਲਿਸ ਅਗਰ ਸਖਤੀ ਨਹੀਂ ਕਰੇਗੀ ਤਾਂ ਇਨਸਾਨੀਅਤ ਖਤਮ ਹੋ ਜਾਏਗੀ। ਅਸੀਂ ਚੱਕਾਂਗੇ ਤੁਹਾਡੇ ਹੱਕ ਦੀ ਆਵਾਜ਼।